यार रोल ना करना भी है ना, रोल मत करना है ना यार, तुमने फिर से कर ली फिल्म बिन्नू पर, क्या मुझे तो करनी नहीं थी बिन्नू के साथ ना, इतना इरिटेट करता है। तुम्हें बताया भी था यार, क्यों तुम ऐसी मुंह उठा के, तुम्हारे पास काम की कमी है, फिर से आ गई तुम बिन्नू के साथ। अरे यार तो एक तो लंदन में शूट कर रहे थे, फिर इतनी पेटियां भर भर के इन्होंने पैसों की पैसे बहुत लगाए है। वैसे बिन्नू पाजी बहुत बढ़िया है ना, वो अमेजिंग राइट, सच अ स्वीट गाय। जब पता लगे ना, पहला कहती बिन्नू नाल फिल्म नहीं करनी, जब पता लगे कहती इंग्लैंड चलो कर लांगे। इंग्लैंड तो जाएगी कि ना बिन्नू भाई, तुहानू सारे पैंतरे आउंदे ने है ना। सही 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 है जी, सही है, हुण तुहानू पता ही है सब तो बाद, हुण चलो गोवा जी, गोवा दे। एक्चुअली आज चलियो, मैं इसका खुलासा मैं कर देती हूँ, हमारी ना स्क्रिप्ट लेवल पे थोड़ी होती है कि यार ही इज, क्योंकि ऑब्वियसली इतना टैलेंट इनमें भरा हुआ है, तो ही इज़ अ हंग्री एक्टर, आई एम ऑल्सो अ हंग्री एक्टर, तो हमारी जो इम्प्रोवाइजेशंस में क्लैशेस होते थे ना, तो मुझे ये लगता था कि यार मे बी इफ़ ही वर्क्स विद समवन जो इतना इम्प्रोवाइज नहीं करती, दे विल बी हैप्पियर। बट फिर चली ही नहीं इनकी फिल्में, तो इन्होंने कहा करो भाई करो। ਮੈਨੂੰ ਬਾਜੀ ਕੀ ਕਰੀਏ ਨਾ, ਹੁਣ ਆਣਾ ਹੀ ਪੈਂਦਾ ਮੁੜ ਕੇ। ਹਾਂ ਬਸ ਇਦਾਂ ਹੀ ਆ ਜੀ, ਕਰਨੇ ਪੈਂਦੇ, ਕਰਨੇ ਪੈਂਦੇ ਜੀ। ਹਾਂ ਮਨ ਭਾਵੇਂ ਨਾ ਹੋਵੇ ਕਰਨ ਦਾ, ਬਿਲਕੁਲ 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 ਸਹੀ ਹੈ ਜੀ। ਬਟ ਐਨੀਵੇ ਮਜ਼ਾਕ ਇੱਕ ਪਾਸੇ, ਦੋਹਾਂ ਦੀ ਜੋੜੀ ਹਮੇਸ਼ਾ ਕਮਾਲ ਰੱਖਦੀ ਹੈ। ਇਹ ਦੂਜਾ ਤੀਜਾ ਕਿਹੜਾ ਘਰ ਵਾਲਾ ਹੈ ਇਹ ਭਾਈ? ਵੱਡੇ ਹਸਬੈਂਡ ਨੇ, ਦੈਟ ਵਾਸ ਦ ਪੰਚ ਹੈ ਨਾ, ਉਹ ਜੱਗ ਜੱਗ ਕਿਸ ਨੇ ਨਾ, ਇਹ ਮੇਰੇ ਵੱਡੇ ਹਸਬੈਂਡ, ਉਹ ਇੱਕ ਪੀਕ ਪੁਆਇੰਟ ਹੈ ਟ੍ਰੇਲਰ ਦਾ ਹੈ ਨਾ। ਮੈਨੂੰ ਉਹ ਦੱਸੋ, ਲਾਈਕ ਜਦ ਤੁਸੀਂ ਸਕ੍ਰਿਪਟ ਸੁਣ ਰਹੇ ਸੀਗੇ ਕਿ ਯਾਰ ਆਹ ਕਿਰਦਾਰ ਹੈ ਅਤੇ ਆਇਆ, ਅਤੇ ਐਂਡ ਵੈਨ ਯੂ ਰੈਡ ਦਾ ਐਕਚੁਅਲ ਡਾਇਲੋਗ ਕਿ ਆਹ ਬੋਲਣਾ, ਆਹ ਮੇਰਾ ਵੱਡਾ ਹਸਬੈਂਡ ਹੈ, ਮੈਨੂੰ ਉਹ ਮੂਮੈਂਟ ਜਾਣਨਾ, ਉਹ ਰੀਡਿੰਗ। ਐਕਚੁਅਲੀ ਪਤਾ ਕਿਆ ਹੈ, ਜਬ ਹਮ ਲੋਕ ਸਾਥ ਮੇਂ ਕਾਮ ਕਰਤੇ, ਲਾਈਕ ਆ ਸਰ ਕਿ ਇਤਨਾ ਇੰਪਰੋਵਾਈਜੇਸ਼ਨ ਪੇ ਕਿਆ ਲਿਖਾ ਹੁਆ ਹੈ, ਦਿਸ ਦੈਟ, ਹਮੇਂ ਖੁਦ ਕਲਿਕ ਨਹੀਂ ਕਰਤਾ ਕਿ ਯੇ ਆਡੀਅੰਸ ਪਕੜ ਲੇਗੀ ਜਾਂ ਇਹਨੇ ये सुन के मज़ा आएगा। फिल्म में ऐसी बहुत सारी चीज़ें हैं जो अभी ऑब्वियसली हमने दिखाई नहीं है ट्रेलर में, जो जब आप फिल्म देखने जाओगे तो आपको और मज़ा आएगा, ऐसी ऐसी लाइनें हैं जो आपके ज़बान पे चढ़ जाएंगी। सो कभी भी इतना ना किसी चीज़ पे, और इनफैक्ट कई बार ऐसा होता है जिस चीज़ पे बड़ा ज़्यादा फोकस डालो ऑडियंस कनेक्ट नहीं होती उससे। सो दिस इज़ जस्ट गॉड्स ब्लेसिंग दैट विच डायलॉग क्लिक्स हाउ ਕੀ ਕਿੱਥੋਂ ਹੋ ਜਾਏਗਾ ਹੈ ਨਾ। ਅਤੇ ਭਾਅ ਜੀ ਤੁਹਾਡੇ ਨਾਲ ਕਿਵੇਂ ਹੁੰਦਾ ਹੈ, ਲਾਈਕ ਜਦ ਸਕ੍ਰਿਪਟ ਆਉਂਦੀ ਹੈ ਉਸ ਵੇਲੇ ਹਾਸਾ ਪੈ ਜਾਂਦਾ ਕਈ ਵਾਰੀ, ਜਾਂ ਫਿਰ ਜਦ ਇੰਪਰੋਵਾਈਜ਼ ਹੋ ਰਿਹਾ ਹੁੰਦਾ ਤਦ ਹਾਸਾ? ਇੰਪਰੋਵਾਈਜ਼ ਕਰ ਰਹੇ ਨਾ, ਫਿਰ ਬੜਾ ਮਜ਼ਾ ਆਉਂਦਾ। ਇੱਕ ਵਾਰੀ ਸੁਣ ਲੈ, ਜਦੋਂ ਸਕ੍ਰਿਪਟ ਸੁਣਾਉਂਦੇ ਨੇ ਸਮੀਪ ਕੰਗ ਸਾਹਿਬ, ਬਹੁਤ ਘੈਂਟ ਹੈ ਭਾਅ ਜੀ ਤੁਹਾਡਾ, ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ ਭਾਅ ਜੀ, ਨਹੀਂ ਸਾਰੀ ਸਟੋਰੀ ਤੁਹਾਡੇ ਦੁਆਲੇ ਘੁੰਮਦੀ ਹੈ ਭਾਅ ਜੀ, ਇੱਦਾਂ ਕਰਕੇ ਚਲੋ ਵਨ ਲਾਈਨ ਸੁਣ ਲਈ ਦੀ ਹੈ ਅਤੇ ਉਹਨਾਂ ਨੇ ਫਟਾਫਟ ਮੁੱਦਾ ਇਹ ਸੁਣਾਉਣਾ। ਪਰ ਜਦੋਂ ਸਕਰੀਨ ਪਲੇ ਬਣ ਕੇ ਆਉਂਦਾ, ਨਾਲ ਡਾਇਲੋਗਸ ਆਉਂਦੇ ਨੇ, ਉਦੋਂ ਫਿਰ ਨਾਲ ਜਦੋਂ ਇੰਪਰੋਵਾਈਜ਼ ਕਰਦੇ ਨੇ ਉਹ ਫਿਰ ਵਾਹ ਕਮਾਲ ਹੁੰਦਾ। ਉਦੋਂ ਜਦੋਂ ਇੰਸਟੈਂਟ ਤੁਸੀਂ ਕੋਈ ਨਾ ਕੋਈ ਫੁਰਨੇ ਫੁਰਦੇ ਆ ਨਾ, ਜਿਵੇਂ ਕੋਈ ਗੀਪਾ ਜੀ ਬਹਿ ਗਏ, ਗਿੱਪੀ ਆਪਣੇ ਭੱਲਾ ਸਾਹਿਬ, ਸਾਰੇ ਜਣੇ ਕਰਮਜੀਤ ਅਨਮੋਲ, ਸਾਰੇ ਜਣੇ ਬੈਠ ਕੇ ਜਦੋਂ ਇੰਪਰੋਵਾਈਜ਼ ਕਰਦੇ ਵੀ ਯਾਰ ਇਹਦਾ ਆਹ ਕਰ ਲਈ, ਆਹ ਬੋਲ ਲਈ, ਉਹ ਜ਼ਿਆਦਾ ਮਜ਼ਾ ਆਉਂਦਾ, ਉਦੋਂ ਬੜਾ ਵਧੀਆ ਲੱਗਦਾ, ਕਿਉਂਕਿ ਸਪੋਂਟੇਨੀਅਸਲੀ ਗੱਲ ਆਉਂਦੀ ਹੈ, ਉਹ ਬੜੀ ਵਧੀਆ ਹੁੰਦੀ ਹੈ, ਉਹ ਦਿਲ ਦੀ ਗੱਲ ਹੈ। ਜਿਵੇਂ ਨਾ ਮੈਂ ਗਿੱਪੀ ਵੀਰੇ ਨੂੰ ਕਹਿ ਰਿਹਾ ਸੀਗਾ, ਬਿੰਨੂ ਢਿੱਲੋਂ ਇਨ ਫਸਟ ਕੈਰੀ ਔਨ ਜੱਟਾ, ਅਤੇ ਬਿੰਨੂ ਢਿੱਲੋਂ ਇਨ ਦਿਸ, ਇੰਨੇ ਸਾਲਾਂ ਦੇ ਵਿੱਚ ਇੱਕ ਤਾਂ ਪਹਿਲਾਂ ਜ਼ਿੰਦਗੀ ਰਿਵਰਸ ਹੋ ਗਈ, ਉਹ ਤੋਂ ਪਹਿਲਾਂ ਉਮਰ ਰਿਵਰਸ ਹੋ ਗਈ, ਜਦ ਤੁਸੀਂ ਫਸਟ ਵਾਲਾ ਆਪਣਾ ਕਿਰਦਾਰ ਦੇਖਦੇ ਹੋ ਅਤੇ ਹੁਣ ਦੇਖਦੇ ਹੋ, ਕਿੰਨਾ ਪ੍ਰਾਊਡ ਫੀਲ ਹੁੰਦਾ? ਮੈਂ ਕਹਿੰਦਾ ਕਿਉਂਕਿ ਉਹ ਇੱਕ ਮੈਨੂੰ ਨਾ ਰੋਕਟ ਲਾਂਚਿੰਗ ਸੀਗੀ ਸਾਰਿਆਂ ਵਾਸਤੇ ਉਹ ਫਿਲਮ ਤੋਂ। ਜੀ ਬਲੈਸ ਜੀ, ਪਹਿਲਾਂ ਤਾਂ ਉਹੀ ਗੱਲ ਹੈ ਵੀ 2012 'ਚ ਇਹ ਮੂਵੀ ਆਈ ਸੀ, ਉਦੋਂ ਕੋਮੇਡੀ ਦਾ ਨਾ ਕੋਈ ਇੱਦਾਂ ਦੌਰ ਨਹੀਂ ਸੀਗਾ, ਕੋਮੇਡੀ ਹਾਂ ਵਿੱਚ ਆਉਂਦੀ ਸੀਗੀ, ਲਾਈਕ ਫਿਲਰ ਹੁੰਦੀ ਸੀ ਨਾ ਕਿ ਪਿਲਰ ਹੁੰਦੀ ਸੀ, ਹੈ ਨਾ। ਉਸ ਤੋਂ ਬਾਅਦ ਇਹਨਾਂ ਨੇ ਸੋਚਿਆ ਵੀ ਚਲੋ ਇੱਕ ਆਊਟ ਐਂਡ ਆਊਟ ਕੋਮੇਡੀ ਮੂਵੀ 'ਤੇ ਕੋਈ ਰਿਸਕ ਲੈਂਦਾ ਨਹੀਂ ਹੁੰਦਾ ਸੀਗਾ, ਅਤੇ ਇਹਨਾਂ ਨੇ ਮੂਵੀ ਬਣਾਈ, ਸਾਰਿਆਂ ਦੇ ਬੜੇ ਵਧੀਆ ਲੱਗਿਆ। ਓਬਵੀਅਸਲੀ ਆਪਣੇ ਹੰਬਲ ਮੋਸ਼ਨ ਪਿਕਚਰ ਦੀ ਇਹਨਾਂ ਦੇ ਗਿੱਪੀ ਹੋਣਾਂ ਨੇ ਉਦੋਂ ਇਸ ਇਹ ਰਿਸਕ ਲਿਆ ਵੀ ਚਲੋ ਇੱਦਾਂ ਦੀ ਇੱਕ ਮੂਵੀ ਬਣੇ, ਇਹ ਸਾਰੇ ਲੋਕ ਇਕੱਠੇ ਕੀਤੇ ਮੂਵੀ ਬਣਾ ਲਈ। ਪਰ ਉਸ ਤੋਂ ਪਹਿਲਾਂ ਇੰਸਟੈਂਟ ਪਹਿਲਾਂ ਦਿਲਜੀਤ ਹੋਣਾ ਦੀ ਮੂਵੀ ਹਿੱਟ ਹੋ ਗਈ, ਇੱਕ ਮੰਥ ਪਹਿਲਾਂ ਉਹ ਸੀਗੀ ਜੱਟ ਐਂਡ ਜੂਲੀਅਟ, ਬਹੁਤ ਕਮਾਲ ਦੀ ਮੂਵੀ, ਅਸੀਂ ਦੇਖਿਆ ਹਾਊਸ ਫੁੱਲ ਚੱਲ ਰਹੇ ਸਾਰੇ ਪਾਸੇ। ਇੱਕ ਮਹੀਨੇ ਬਾਅਦ ਹੀ ਇਹਦੀ ਡੇਟ ਸੀਗੀ ਵੀ ਇਹ ਰਿਲੀਜ਼ ਕਰਨੀ ਹੈ, ਤਾਂ ਬੜਾ ਵੱਡਾ ਫਿਕਰ ਸੀ, ਇਹ ਕਹਿੰਦੇ ਸਾਰੇ ਲੋਕ ਕਹਿ ਰਹੇ ਸੀ ਪਾਗਲ ਹੋ ਤੁਸੀਂ ਕਿਉਂ ਲਾਈ ਜਾਂਦੇ ਹੋ ਯਾਰ, ਅਤੇ ਵਾਹਿਗੁਰੂ ਨੇ ਉਹ ਸਾਡੀ ਉਹ ਇੱਜ਼ਤ ਰੱਖੀ, ਉਦੋਂ ਇੰਨੀ ਜ਼ਿਆਦਾ ਪਸੰਦ ਕੀਤੀ ਹੈ ਮੂਵੀ, ਅਤੇ ਸਾਰੇ ਰੋਕਟ ਬ੍ਰੇਕ ਕਰਤੇ ਹੈ ਨਾ, ਜਿੰਨੇ ਵੀ ਸਾਰੇ, ਤਾਂ ਬਹੁਤ ਵਧੀਆ ਲੱਗਿਆ। ਐਂਡ ਅਸੀਂ ਬਲੈਸਡ ਹੈਗੇ ਹਾਂ, ਸਾਰਿਆਂ ਨੇ ਇੰਨਾ ਪਿਆਰ ਕੀਤਾ ਉਹ ਮੂਵੀ ਤੋਂ ਬਾਅਦ,
ਸਾਨੂੰ ਪੰਜ ਸਾਲ ਤਾਂ ਸਾਨੂੰ ਪਤਾ ਹੀ ਨਹੀਂ ਲੱਗਿਆ ਇੱਕ ਵੈਨਿਟੀ 'ਚ ਉਤਰਿਆ ਕਰੀਏ ਦੂਜੀ ਵੈਨਿਟੀ 'ਚ ਵੜ ਜਾਇਆ ਕਰੀਏ ਅਤੇ ਇੰਸਟੈਂਟ ਹੀ ਸਾਰਿਆਂ ਦੇ ਪੈਸੇ ਸ਼ੋਹਰਤ ਦੌਲਤ ਸਭ ਆਪ ਸਭ ਦਾ ਪਿਆ ਜਾਣ ਦੇ ਸਾਡੇ ਆਡੀਅੰਸ ਦੇ ਪਿਆਰ ਸਦਕਾ ਸਾਰਾ ਕੁਛ ਮਿਲ ਗਿਆ ਸਾਰਿਆਂ ਉਹਨਾਂ ਨੂੰ ਵਿਹਲੇ ਨਹੀਂ ਰਿਹਾ ਉਹ ਤੋਂ ਬਾਅਦ ਕੋਈ ਅਤੇ ਉਸ ਫਿਲਮ ਦਾ ਸਦਕਾ ਹੈ ਕਿ ਇੰਨੀਆਂ ਸਾਡੀ ਇੰਡਸਟਰੀ ਚੱਲ ਗਈ ਕਿ ਇੱਕ ਬੰਬੇ ਤੋਂ ਹਰਿਆਣਵੀ ਪਰੀ ਆਈ ਅਤੇ ਉਹ ਤੁਹਾਡੇ ਨਾਲ ਆ ਕੇ ਪਹਿਲੀ ਫਿਲਮ ਨਾਲ ਕੰਮ ਕੀਤਾ ਹੈ ਨਾ ਅਤੇ ਮੇਰੇ ਖਿਆਲ ਨਾਲ ਜਦ ਤੁਸੀਂ ਹੁਣ ਮਿਲੇ ਪਹਿਲੀ ਵਾਰ ਉਹ ਪੁਰਾਣੀਆਂ ਯਾਦਾਂ ਚੇਤੇ ਹੋਏ ਕਿਉਂਕਿ ਤੁਹਾਡਾ ਰਿਸ਼ਤਾ ਬੜਾ ਇੱਕਦਮ ਟੋਮ ਐਂਡ ਜੈਰੀ ਵਾਲਾ ਰਿਹਾ ਸ਼ੁਰੂ ਤੋਂ ਹੈ ਨਾ ਕਿਉਂਕਿ ਉਹ ਵਾਲੇ ਕਦੇ ਨਹੀਂ ਰਿਹਾ ਕਿ ਹਾਂ ਬੜਾ ਪਿਆਰ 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 ਖੱਟਾ ਮਿੱਠਾ ਰਿਸ਼ਤਾ ਰਿਹਾ ਤੁਹਾਡਾ ਤਾਂ ਉਹ ਸਾਰੀਆਂ ਯਾਦਾਂ ਤਾਜ਼ੀਆਂ ਹੋਈਆਂ ਕਵਿਤਾ ਹਾਂ ਇਨਫੈਕਟ ਹਮੇਸ਼ਾ ਹੋਤੀ ਹੈ ਔਰ ਨਾ ਸਿਰਫ ਉਹ ਯਾਦਾਂ ਤਾਜ਼ਾ ਹੋਤੀ ਹੈ ਬਲਕਿ ਆਈ ਫੀਲ ਦੈਟ ਦਿਸ ਗਰੋਥ ਦੇਰ ਇਜ਼ ਅ ਗਰੋਥ ਦੇਰ ਇਜ਼ ਮੈਚਿਓਰਿਟੀ ਜੋ ਮੈਚਿਓਰਿਟੀ ਸ਼ਾਇਦ ਫਸਟ ਫਿਲਮ ਮੈਂ ਨਹੀਂ ਥੀ ਹਮਾਰੀ ਔਨ ਸਕਰੀਨ ਕੈਮਿਸਟਰੀ ਮੇ ਵੀ ਐਂਡ ਈਵਨ ਹਾਓ ਨਾਓ ਆਈ ਅੰਡਰਸਟੈਂਡ ਮੈਂ ਵੀ ਥੋੜ੍ਹਾ ਯੂ ਨੋ ਆਈਟ ਕਮ ਫਰੋਮ ਅ ਡਿਫਰੈਂਟ ਵਰਲਡ ਤੋ ਮੈਂ ਨਹੀਂ ਸਮਝਦੀ ਤੀ ਵਾਏ ਹਾਓ ਪੀਪਲ ਆਰ ਫੰਕਸ਼ਨਿੰਗ ਹੇਅਰ ਟੁਕ ਮੀ ਅ ਲਿਟਲ ਨੋਟ ਟੂ ਮਚ ਲਿਟਲ ਟਾਈਮ ਬਟ ਆਈ ਥਿੰਕ ਦਿਸ ਅ ਟ੍ਰਿਮੈਂਡਸ ਗਰੋਥ ਹਮਾਰੀ ਔਫ ਸਕਰੀਨ ਅੰਡਰਸਟੈਂਡਿੰਗ ਮੇ ਵੀ ਨਾ ਆਈ ਐਮ ਮੋਰ ਪੇਸ਼ੈਂਟ ਔਫ ਹਿਮ ਐਂਡ ਹੀ ਔਲਸੋ ਅੰਡਰਸਟੈਂਡ ਦੈਟ ਓਕੇ ਸ਼ੀ ਹੈਜ਼ ਪਹਿਲੇ ਯੂ ਨੋ ਕਿਉਂਕਿ ਇਹਨਾਂ ਵੀ ਐਫ ਆਈ ਆਰ ਹੀ ਦੇਖਾ ਥਾ ਤੋ ਇਨਕੇ ਵੀ ਦਿਮਾਗ ਮੇ ਇੱਕ ਵੋ ਇਮੇਜ ਥੀ ਬਟ ਅਫਕੋਰਸ ਦੈਟ ਇਜ਼ ਅ ਡਿਫਰੈਂਟ ਇਮੇਜ ਆਈ ਐਮ ਵੈਰੀ ਡਿਫਰੈਂਟ ਫਰੋਮ ਚੰਦਰਮੁਖੀ ਚੌਟਾਲਾ ਸਮਵੇਅਰ ਆਮ ਆਲਸੋ ਵੈਰੀ ਸਿਮਿਲਰ ਲੇਕਿਨ ਆਈ ਐਮ ਅ ਸਿੰਪਲ ਗਰਲ ਐਕਚੁਲੀ ਚੰਦਰਮੁਖੀ ਚੌਟਾਲਾ ਦੇਖ ਕੇ ਉਹੀ ਡਰੀ ਗਏ ਠੰਡਦਾਰ ਤੋਂ ਬਾਅਦ 'ਚ ਪਤਾ ਲੱਗਿਆ ਕੁੜੀ ਤਾਂ ਠੀਕ ਹੈ ਯਾਰ ਮੈਂ ਨਾ ਇਹਨਾਂ ਨੂੰ ਪਹਿਲੀ ਵਾਰ ਮਿਲਿਆ ਸੀ ਤੁਹਾਨੂੰ ਪਤਾ ਵਧਾਈਆਂ ਜੀ ਵਧਾਈਆਂ ਸੈੱਟ 'ਤੇ ਜਦੋਂ ਗਾਣਾ ਸ਼ੂਟ ਹੋਇਆ ਜੀ ਤੁਸੀਂ ਫੁੱਲ ਭੰਗੜਾ ਪਾਇਆ ਸੀ ਭੰਗੜਾ ਪਾਇਆ ਸੀ ਮੈਂ ਉੱਥੇ ਤੁਹਾਨੂੰ ਫਸਟ ਟਾਈਮ ਮਿਲਿਆ ਸੀਗਾ ਗਰਮੀ ਦੇ ਵਿੱਚ ਸ਼ੂਟ ਕਰ ਰਹੇ ਸੀ ਬਹੁਤ ਗਰਮੀ ਸੀ ਤੇ ਵਾਪਸ ਤੁਸੀਂ ਆ ਕੇ ਪੰਜਾਬ ਦੀ ਉਹੀ ਗਰਮੀ ਝੇਲ ਰਹੇ ਹੋ ਤਾਂ ਮੈਨੂੰ ਇਹ ਗੱਲ ਦੱਸੋ ਇੱਕ ਐਸਾ ਮੂਮੈਂਟ ਬਿੰਨੂ ਢਿੱਲੋਂ ਨਾਲ ਚਾਹੇ ਇਸ ਫਿਲਮ ਤੋਂ ਜਾਂ ਕਿਸ ਤੋਂ ਜਿਹੜਾ ਤੁਸੀਂ ਕਦੇ ਨਹੀਂ ਭੁੱਲ ਸਕਦੇ ਮੈਂ ਐਕਚੁਲੀ ਸਾਰੇ ਹੀ ਮੂਮੈਂਟਸ ਭੁੱਲ ਨਹੀਂ ਸਕਦੀ ਕਿਉਂਕਿ ਬਹੁਤ ਪ੍ਰੋਫੈਸ਼ਨਲ ਹੈ ਇਹ ਔਰ ਹਮਾਰੇ ਹਮ ਦੋਨੋਂ ਕੇ ਬੀਚ ਮੇਂ ਜੋ ਮੇਨ ਡਿਫਰੈਂਸ ਹੈ ਜਿਸਕੀ ਵਜ੍ਹਾ ਸੇ ਹਮ ਪਹਿਲੇ ਇੱਕ ਦੂਸਰੇ ਕੋ ਸਮਝ ਨਹੀਂ ਪਾਤੇ ਥੇ ਵੋ ਇਹ ਡਿਫਰੈਂਸ ਹੈ ਕਿ ਯੂ ਨੋ ਹੀ ਸਟਰਗਲ ਵੈਰੀ ਹਾਰਡ ਸੋ ਆਈ ਹੈਵ ਲੋਟ ਆਫ ਰਿਸਪੈਕਟ ਮਾਈ ਸਟਰਗਲ ਹੈਜ਼ ਬੀਨ ਡਿਫਰੈਂਟ ਮੈਨੇ ਹਮੇਸ਼ਾ ਨਾ ਇੱਕ ਰੀਅਲ ਫੈਮਿਲੀ ਲਾਈਫ ਕਰੇਵ ਕੀ ਹੈ ਕਿਉਂਕਿ ਮੈਂ ਬਚਪਨ ਸੇ ਹੋਸਟਲ ਮੇਂ ਬੜੀ ਹੋਈ ਹੂੰ ਐਂਡ ਹੋਸਟਲ ਕੇ ਬਾਅਦ ਈਵਨ ਕਾਲਜ ਵਾਜ਼ ਇਨ ਦਾ ਹੋਸਟਲ ਤੋ ਮੈਂ ਬਹੁਤ ਕਰੇਵ ਕਰਤੀ ਥੀ ਘਰ ਪਰਿਵਾਰ ਮੈਂ ਬਹੁਤ ਕਰੇਵ ਕਰਤੀ ਥੀ ਜੋ ਮੁਝੇ ਓਨੈਸਟਲੀ ਨਹੀਂ ਮਿਲਾ ਬਾਏ ਦ ਟਾਈਮ ਮਿਲਾ ਫਾਦਰ ਡਾਈਡ ਯੂ ਨੋ ਸੋ ਇਟ ਵਾਜ਼ ਨੈਵਰ ਕੰਪਲੀਟ ਤੋ ਬਹੁਤ ਇਨਕੰਪਲੀਟ ਥਾ ਵੋ ਤੋ ਮੈਂ ਹਮੇਸ਼ਾ ਕਹੀਂ ਨਾ ਕਹੀਂ ਆਪਣੇ ਕਾਮ ਕੋ ਕਰਤੀ ਹੂੰ ਲੇਕਿਨ ਆਈ ਰਨ ਟੂਵਰਡਸ ਲਿਵਿੰਗ ਦਾ ਲਾਈਫ ਆਈ ਰਨ ਟੂਵਰਡਸ ਯੂ ਨੋ ਕ੍ਰੀਏਟਿੰਗ ਅ ਫੈਮਿਲੀ ਪਰਸਨਲ ਲਾਈਫ ਟੱਚ ਵੁੱਡ ਹੀ ਇਜ਼ ਬੀਨ ਬਲੈਸਡ ਵਿਦ ਗੁੱਡ ਯੂ ਨੋ ਫੈਮਿਲੀ ਪੀਪਲ ਅਰਾਊਂਡ ਹਿਮ ਪੰਜਾਬੀ ਵੈਸੇ ਵੀ ਉਸੇ ਤਰ੍ਹਾਂ ਨਾਲ ਰਹਿੰਦੇ ਨੇ ਹਾਂਜੀ ਸੋ ਹੀ ਇਜ਼ ਕਰੇਵਡ ਮੋਰ ਫੋਰ ਯੂ ਨੋ ਵਰਕ ਐਂਡ ਦਿਸ ਦੈਟ ਤੋ ਵੋ ਹਮਾਰਾ ਆਈ ਫੀਲ ਹੀ ਯੂਸ ਟੂ ਨੋਟ ਅੰਡਰਸਟੈਂਡ ਵਾਈ ਆਈ ਐਮ ਲਾਈਕ ਦਿਸ ਆਈ ਯੂਸ ਟੂ ਨੋਟ ਅੰਡਰਸਟੈਂਡ ਤੋ ਆਈ ਥਿੰਕ ਦੈਟ ਵਾਜ਼ ਅ ਪੁਆਇੰਟ ਆਫ ਫ੍ਰਿਕਸ਼ਨ ਵਿਚ ਨਾਓ ਹਮ ਦੋਨੋਂ ਕੀ ਉਮਰ ਕਾਫੀ ਬੜ ਰਹੀ ਹੈ ਸੀਨੀਅਰ ਸਿਟੀਜ਼ਨ ਹੈ ਸੋ ਆਈ ਥਿੰਕ ਵਿਦ ਮੈਚਿਓਰਿਟੀ ਬਾਏ ਦ ਵੇ ਜਿੱਦਾਂ ਬਿੰਨੂ ਭਾਈ ਚੱਲ ਰਹੇ ਨੇ ਨਾ ਹੁਣ ਜਿੱਦਾਂ ਕਿੱਦਾਂ 16 ਦੇ ਲਾਗੇ ਤਾਂ ਪਹੁੰਚ ਗਏ ਨੇ ਇਹਨਾਂ ਨੇ ਰਿਵਰਸ ਹੋ ਰਹੇ ਨੇ ਟੋਟਲੀ ਹੀ ਇਜ਼ ਏਜਿੰਗ ਬੈਕਵਰਡਸ ਯਾ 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 ਬਿਲਕੁਲ ਕਵਿਤਾ ਹੁਣ ਮੈਨੂੰ ਆਉਂਦੇ ਹੋਏ ਕਹਿ ਰਹੀ ਸੀ ਕਹਿੰਦੇ ਯਾਰ ਜਦ ਮੈਂ ਮਿਲੀ ਸੀ ਤਦੇ ਮੈਂ ਕਿਹਾ 28 ਦਾ ਸੀਗਾ ਹੁਣ ਇਹ ਹੋਰ ਛੋਟਾ ਹੋ ਗਿਆ ਆ ਇਹ ਕੰਪਲੀਮੈਂਟ ਤਾਂ ਬਿੰਨੂ ਵੀਰੇ ਹਮੇਸ਼ਾ ਥੈਂਕ ਯੂ ਜੀ ਮਿਹਨਤ ਹੈ ਉਹੀ ਬੇਸਿਕਲੀ ਨਾ ਸਾਰੇ ਜੀ ਇਹ ਕਿਹੜੀ ਮਿਹਨਤ ਆ ਨਹੀਂ ਮੇਰੇ ਨੂੰ ਪਤਾ ਕਿ ਐਕਚੁਅਲੀ ਤੁਸੀਂ ਨਾ ਸਾਰੇ ਆਪਾਂ ਕਰਦੇ ਹੁੰਦੇ ਜਦੋਂ ਵੀ ਇੰਟਰਵਿਊਜ਼ ਦਿੰਦੇ ਹਾਂ ਸਾਰੇ ਕਹਿੰਦੇ ਨਾ ਤੁਸੀਂ ਰੋਲ ਮਾਡਲ ਹੋ ਤੁਸੀਂ ਇੱਦਾਂ ਕਰਕੇ ਜਿਹੜੇ ਦੇਖਦੇ ਆ ਜਾਂ ਜਿਹੜੇ ਗਾਉਂਦੇ ਆ ਜਾਂ ਅਸੀਂ ਅਦਾਕਾਰ ਜੋ ਬੋਲ ਕੇ ਜਾਂ ਗਾ ਕੇ ਜਾਂ ਉਹ ਕਲਾਕਾਰੀ ਕਰਕੇ ਆਪਦੀ ਪਰ ਉਹ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਮੈਨੂੰ ਐਂ ਲੱਗਦਾ ਹੁੰਦਾ ਅੱਜ ਕੱਲ੍ਹ ਦੀ ਜਨਰੇਸ਼ਨ ਹੈ ਜਿਹੜੀ ਆਉਣ ਵਾਲੀ ਤਾਂ ਕਰਕੇ ਮੈਂ ਫਿੱਟ ਰਹਿਣਾ ਵੀ ਮੋਬਾਈਲਾਂ ਦੇ ਵਿੱਚ ਬਿਜ਼ੀ ਹੋ ਗਈ ਅਤੇ ਅਸੀਂ ਬਦਨਾਮ ਅੱਧੇ ਲੋਕ ਪੰਜਾਬ ਦੇ ਇਸ ਕਰਕੇ ਕਰਦੇ ਵੀ ਨਸ਼ਾ ਕਰਦੇ ਆ ਮੈਨੂੰ ਐਂ ਵੀ ਆਉਣ ਵਾਲੀ ਨਸਲ ਜਿਹੜੀ ਮੈਨੂੰ ਦੇਖ ਕੇ ਇੱਕ ਵੀ ਬੰਦਾ ਕਿਤੇ ਮੋਟੀਵੇਟ ਹੋ ਕੇ ਇੱਧਰਲੇ ਪਾਸੇ ਲੱਗ ਗਿਆ ਵੀ ਯਾਰ ਹਾਂ ਆਪਣਾ ਵੀ ਖਿਆਲ ਰੱਖੀ ਦਾ ਹੁੰਦਾ ਬੱਚਾ ਜਿਹੜਾ ਮੋਬਾਈਲ ਛੱਡ ਕੇ ਕਿਤੇ ਬਹਿ ਕੇ ਕਹਿੰਦਾ ਵੀ ਨਹੀਂ ਜਿੰਮੀ ਜਾਈਏ ਯਾਰ ਤਾਂ ਮੈਂ ਸਮਝੂਗਾ ਮੈਂ ਆਪਣੇ ਆਹ ਕਲਾਕਾਰੀ ਸਕਸੈਸ ਹੋ ਗਿਆ ਯਾਰ ਚੋਕਲੇਟ ਸ਼ੇਕ ਅਗਰ ਜੈਸੇ ਮੈਂ ਪੀਆ ਬਰਗਰ ਆਰਡਰ ਕੀਆ ਯੇ ਮੇਰੇ ਕੋ ਐਸੇ ਦੇਖਤੇ ਥੇ ਲੰਡਨ ਮੇ ਬਰਗਰ ਕਿ ਤੁਮ ਤਾਂ ਮਤਲਬ ਤੁਮਸੇ ਜ਼ਿਆਦਾ ਬੇਗੈਰਤ ਕੋਈ ਇਨਸਾਨ ਨਹੀਂ ਹੈ ਤੁਮ ਚੋਕਲੇਟ ਸ਼ੇਕ ਪੀ ਰਹੇ ਹੋ ਯੇ ਆਪਣਾ ਗ੍ਰੀਨਸ ਆਪਣੇ ਆਜ ਆਪਣੇ ਗ੍ਰੀਨਸ ਲਈ ਤਾਂ ਕਹਿੰਦਾ ਇੱਦਾਂ ਹੀ ਫਿਰ ਥੋੜ੍ਹਾ ਉਮਰ ਰਿਵਰਸ ਹੋ ਜਾਂਦੀ ਤੁਹਾਡੀ ਫਿਲਮ ਦਾ ਕੈਨਵਸ ਤੁਹਾਡੀ ਫਿਲਮ ਦਾ ਸੈਟਅਪ ਬਹੁਤ ਵੱਡਾ ਹੈ ਕੈਰੀ ਔਨ ਜੱਟਾ 3 ਮੈਂ ਕਹਿੰਦਾ ਟ੍ਰਿਪਲ ਕਿਆ 300 ਗੁਣਾ ਵੱਡੀ ਹੈ ਨਾ ਉਹ ਸੀਨਸ ਮੈਂ ਜਾਣਨਾ ਚਾਹੂੰਗਾ ਫਿਲਮਾਣਾ ਕਿਹੋ ਜਿਹਾ ਸੀਗਾ ਕਿਉਂਕਿ
उस सीन नूं देख के लगदा कि इहदे पिछे जिहड़ा फन होया होएगा ना उह शायद इस तों तीन गुणा होएगा जो असीं देख रहे हां स्क्रीन ते। ईच एंड एवरी कैनवस जिहड़ा मर्जी सीन देखो उहदे विच सब कुछ कुछ ना कुछ हो रहा है। लाइक एक्चुअली मैनूं दस्सा इंपोर्टेंट की आ, ईच एंड एवरी कैरेक्टर उस सीन दे विच उह अपनी एक्टिंग कर रहे हैं, कोई एन उह रिएक्शन तां दे रहे ने बट एवरीबडी इज हैविंग कि कुछ ना कुछ अलग हैगा उहनां कोल। नहीं ना, सारे बंदे अपना अपना करैक्टर लैके चलदे हुंदे आ फिल्म दे विच ना, वी मैं हीरो आ मैं हीरोइन आ, पर ये फिल्म दे विच सारे नूं लालच आ वी नहीं नहीं यार किवें वेरी गुड आपदे आप तो कदों जदों फिल्म दा सुर रखदे तुहानूं अपने आप पता लग जांदा वी ये वड्डी फिल्म और ये तो पहली वड्डी फिल्म है। लाइक तुसीं और मैं कहिंदा पंजाबी साडी पंजाबी इंडस्ट्री दी हुण तक दी सब तों महंगी फिल्म है, क्योंकि जिन्ने करैक्टर असीं जिन्ने आर्टिस्ट जिन्ने बाहर कलाकार वड्डे वड्डे फनकार इहदे विच लए ने होर कोई फिल्म इहदा बोझ सह ही नहीं सकदी। इन्ने बंदे होर किसी फिल्म च मिल लगदा नहीं दिसणगे तुहानूं, छेती छेती कोई अफोर्ड ही नहीं करदा। सो दिस इज़ अ फिल्म जिहड़ी कैरी ऑन जट्टा और तुहानूं ओबियसली उह फिर सारे एडे एडे फनकार जिवें भल्ला साहब घुग्गी भाजी करमीत अनमोल सारे साडा इक परिवार जिहड़ा उह जदों इन्ने जणे इकट्ठे हो जाए और इक इक बिरती दे बंदे इकट्ठे होण तो उत्थे तां फन होणा ही है और कैरी ऑन जट्टा है ही फन। जे असीं आप फन ना करांगे, जे असीं खुश ना होवांगे तो कितने दो लोगों को कितों खुश कर लेंगे। तो एक सिंपल जिहा फलसफा सी वी असीं सारे खुश होकर और खुशनुमा माहौल दे विच फिल्म बनाई है जिहड़ी कि तुहानूं बहुत पसंद आउण वाली है। क्या बात है, कोई सीन ऐसा याद है कविता जिहनूं फिल्म आउंदे मैनूं भाजी की मजा आ? मैनूं याद है इहदा सीन है, ਉਹ ਸੀਨ ਆ ਭੂਤਾਂ ਵਾਲਾ ਇੱਕ ਸੀਨ ਆਊਗਾ ਇਹਦੇ ਵਿੱਚ ਜਿਹਦੇ ਵਿੱਚ ਇਹ ਕਾਲਾ ਜਾਦੂ ਕਰਦੇ ਪੜੇ ਜਾਂਦੇ ਜਾਦੂ ਨਹੀਂ, ਪਰ ਦੇਖੋ ਤੁਸੀਂ ਪਟਾਕਾ ਪਟਾਕਾ ਦੇਖਿਓ, ਪਰ ਕਮਾਲ ਕਮਾਲ ਦਾ ਸੀਨ ਉਹ ਸੀਨ ਤੇ ਜੋ ਅਸੀਂ ਹੱਸੇ ਉਹ ਸਭ ਸਾਰੇ ਜਣੇ ਇਨਵੋਲਵ ਆ, ਪਰ ਕਮਾਲ ਦਾ ਸੀਨ ਉਹ ਦੇਖੋ। ਹਾਂ ਔਰ ਉਸਮੇ ਇਹ ਮੇਰੇ ਕੋ ਕਹਿ ਰਹੇ ਗਿੱਪੀ ਜੀ ਔਰ ਬੀਨੂ ਜੀ ਉਸਮੇ ਬੈਠ ਕੇ ਮੋਨੀਟਰ ਪੇ, ਆਪ ਕਿਊਟ ਮਤ ਲਗੋ, ਆਪ ਕਿਊਟ ਕਿਉਂ ਲੱਗ ਰਹੇ ਹੋ? मैंने कहा मैं क्यूट? मैंने कहा नहीं, ऑडियंस को नहीं लगूंगी मैं क्यूट, नहीं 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 इसमें आपको क्यूट नहीं लगना, ये मॉनिटर से। फिर मैं गया, मैं कहा नहीं जिद्दां दे असल च हो करो तुसी। शुक्र करो ऐ तां नहीं किया किसी ने मुंह धो के आ जाए। नहीं मैं तो फिल्म में हार्ड लिया है, बहुत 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 मैंने किया सीगा जद असी ना शूटिंग तो बाद जस्ट मिले, क्योंकि इन्हां दे पहले रेवलेशन नहीं होया सी कि कविता कौशिक टीम च हैगे ने, मैं उन्हां दे च मिले, मैं कहा यार ये एंट्री कित्थों हुई है ना, मैं इन्हां नूं उस टाइम भी मिलिया, मैं जरूर जाहिर किया सी। कविता एक चीज़ तुम हमेशा चाहते कि स्ट्रोंग कैरेक्टर होवे, ऐसे स्ट्रोंग दे नाल नाल मैं कह सब नु घुमा रही है, कहने मैं सुना इस करके भी फिल्म की है सारी स्टोरी बहुत सारा ना मैं चक्कर चलाने का मौका मिल रहा है। नो नो, पता है एक्चुअली व्हाट, आई डोंट वॉन्ट टू बी स्ट्रांग एनी मोर, आई वॉन्ट टू बी वल्नरेबल, आई वॉन्ट टू एम्ब्रेस माई फेमिनिन साइड। इट इज़ नॉट ऑलवेज अ वेरी प्राउड थिंग कि नहीं नहीं मैं बड़ा स्ट्रांग हूँ मैं स्ट्रांग, नो वाई, इट्स ओके टू समटाइम्स break, to sometimes fall, but it's more important to pick up yourself, to rearrange yourself in a better manner. Exactly. Yeah, and दो जो pieces बिखरे हुए हैं उनमें से जो कुछ जो खराब हैं वो मत उठाओ, लेकिन जो अच्छे वाले हैं उन्हें वापस rearrange करके in a new fashion you have to move ahead. Yeah. So now I don't enjoy being called strong, you know, strength is good, but it's fine, it's beautiful to be vulnerable at times, that is when you transform. ਤੁਹਾਡੇ ਦੋਹਾਂ ਜਿਹੜਾ ਕੰਬੀਨੇਸ਼ਨ ਹੈ ਤੇ ਇਹਨਾਂ ਦਾ ਉਹ ਅਸਲੀ ਵਾਲਾ ਰੂਪ ਹੈ ਨਾ ਫਿਲਮ ਦਾ, ਉਹ ਇੰਜੋਏ ਕਰੋਗੇ ਤੁਸੀਂ ਉਹ ਪਾਰਟ ਮੈਂ ਜਾਣ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ? ਬਸ ਚੜ੍ਹਦੀਆਂ ਗੱਲਾਂ 'ਚ ਰਹੋ ਜੀ, ਜਿਉਂਦੇ ਰਹੋ ਤੇ ਬੜੀ ਮਿਹਨਤ ਕੀਤੀ ਅਸੀਂ ਔਰ ਜਿਹੜੀਆਂ ਉਮੀਦਾਂ ਲੈ ਕੇ ਤੁਸੀਂ ਇਹ ਫਿਲਮ ਦੇਖਣ ਜਾਓਗੇ ਉਹ ਤੇ ਅਸੀਂ ਖਰੇ ਉਤਰਾਂਗੇ ਤੇ ਤੁਸੀਂ ਕਹਿੰਦੇ ਹੋਗੇ ਹਰ ਵਾਰੀ ਕਹਿੰਦੇ, ਪਰ ਬਹੁਤ ਕਮਾਲ ਦੀ ਫਿਲਮ ਹੈ, ਜਦੋਂ ਤੁਸੀਂ ਫਿਲਮ ਦੇਖੋਗੇ इस बार हस हस के तुहाडे ऐप्स बन रहे ने। क्या बात है जी, थैंक यू सो मच गाइस साडे नाल जुड़न दे लई, हमेशा चंगा लगता है ते उम्मीद करांगे कि आने वाले टाइम दे विच तुहाडी झोली च ऐसे प्रोजेक्ट होण जिहदे बारे गल करके सानू इन्ना मजा आवे ते असीं उन देख के होर मजा करिए, ते उम्मीद करांगे कि फिल्म दे रिलीज़ तो बाद आपां जरूर मिलिए। जी आउंदे रहोगे। यस यस यस, थैंक यू थैंक यू थैंक यू। मैं इदा ही वेट कर रहा सी, इदा ही है, मैं भी क्या इंटरव्यू इतनी लंबी क्यों हो रही है, मैं बारी बारी इदी वेट करता सी पहला। फिलहाल इन्हां दा जिहड़ा फन है उह जरूर तुहानूं सिनेमा घरां च दिखेगा, 29 जून तारीख है जब ये फिल्म तुहाडे सिनेमा घरां दे राहीं तुहाडे दिल तक पहुँचेगी, जरूर वेखो ते अपना फीडबैक भी जरूर पहुँचाओ। कैरी ऑन जट्टा 3 दा इंतजार हुण जल्द ही खत्म होएगा। कैमरामैन संदीप दे नाल भवनीत कौशल साइनिंग ऑफ, कीप वॉचिंग ABP सांझा।